اللهم كن لوليك الحجة ابن الحسن صلواتك عليه وعلى آبائه في هذه الساعة وفي كل ساعة من ساعة الليل والنهار وليا وحافظا وقائدا ونعمة والسلام يا رب الحسين بحق الحسين عليه السلام وادركني مولا اللهم صل على محمد وآل محمد يا كريم. صلوات ساری حضرات مالک کون و مکان صدقہ اس پاک گھر دا جس گھر وچ 14 قرآن نازل ہو مولا بھائی سکندر دا اہتمام خرچ محنت لنگر نیاز وارث کو قبول فرمائے مولا نال خاندان وسے براواں پترا مومنین دے مولا سلامت رکھے بسم اللہ جتنے عقیدت مند ذکر پاک شامل ہیں مولا تواڈی عبادت قبول کرے تمام زاکرین دی نوکری پاک موظفہ قبول فرمائے بہت وڈی دعا ہے مولا اساں ساریاں نوں کربلا شام جنت البقیع بیت اللہ دا سلام نصیب وارث دا ظہور ہوئے سرداراں دی شاہی ہوئے مدینے والے سردار انجے وس پویں جویں وسدے ہاں ایڈی سونی سلوات سناؤ جویں مولا دا گھر سونا ہے بلند سلوات اپنے بادشاہ دی آمد اور سلامتی واسطے خلوص والی صلوات سنا ایک نعرہ سناؤ تاکہ عبادت مکمل ہو جائے بہت سونا ذکر جاری اور امام زمانہ دا مقام ہے اس گھر دی نسبت اس مقام دی نسبت حجت خدا یعنی مولا دی کرسی ہے انتظام اے مولا آمین اتھائی تشریف لایا یعنی اتنے بڑے مقام تے بیٹھے ہو مولا توانو جزائے خیر دے گئے بڑے سونے سونے مولا دے منظوریاں لے جا کے والے سامنے پڑھ دے رہے تو سی بہت لطف اندوز ہو بڑی عبادت کر بیٹھے میرے بعد بھی کافی مولا دے بادشاہ لا کے موجود ہیں پرانا نوکرا مدت ہو گئی اپنے بادشاہ دی نوکری وچ اپنا لسٹ چ نام لکھاون دی خاطر حاضر اجازت دے دیو جناب اللہ تے حسین دا مناسب ٹائم وچ نوکری اللہ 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 تے حسین دا ایک جا مزاج ہے اللہ تے حسین
तवज्जो है। एक जामिला जी अल्लाह ते हुसैन दा, एक जामिला जी गे ओ भी बेनियाज गे ए भी बेनिया। कोई लंबी चौड़ी मजे लस नहीं, राकरीन दी कसरत नाले अजकल बंदे लंबी मजला सुनते ही नहीं। अजकल बंदे मौजजे दे कायल हैं, जाकर भी आ मिनट च के करेंदा उस शोदे के करदा। हुण 20 मिनट च बंदा राज के रोटी नहीं गा सकता। बहरहाल मुनासिब नौकरी बिस्मिल्लाह। दो बादशाह जिन्हां दा जिक्र शुरू कीता है, दो बादशाह। हालांकि एक बादशाह हो सी, हर दौरे च मुल्क च एक बादशाह, बोलो दो नहीं हो सकते। दो हुसैन ते लड़ सैन जंग हो सी, एक मारिया वही सी एक बच सी रासी एक। तवज्जो है, बादशाह हमेशा एक। मगर सदके जावा हेन भी बादशाह हेन भी दो, तेरा दे कट्ठे कर वाला हिन। ताई तो मैं भी आदा दोवानू जहान उते बंदा कोई नहीं जानदा, ओ भी एक राज है ए भी एक राज। सब हाँ, ओ भी एक राज है ए भी एक राज है। दोहां बादशाह नूं जानदा ही कोई नहीं, ये दोवें राज हैं। हैं बादशाह मगर इबादत अपनी अपनी। जड़े बंदे इमाम बरगाह च बैठे होवें ते होवें नी खैरी मेरी जींदे जागदे, मैं जनाब नूं शेर सुनावना है। दावा मैं मस्कीन दा कोई नहीं, जे सुन लियो ते इबादत हो वैसी। अर्द प्या करता जिवें उंदा सजदा साडे सरां उते कर दे। सजदा वाजिब है ना जी, हैं जिवें उंदा सजदा साडे सरां उते कर दे। इंदी आजादारी भी बंदियां ते फर। नमाज ही वाजिब, जिक्र ही वाजिब, तवज्जो होवे ओ मसीत विच इबादत वास्ते। होवे ओ मसीत विच जाओवे बारगाह अंदर, उंदी भी नमाज है इंदी भी नमाज। चल हाँ, मेरी आज सोचा तो ढेर मुल्तान। मेरा आगाज है सन 1869 बाबे शम्स दे रोजे थे, मैं अजाकरी दा आगाज किया। मुद्दत हो गई, बड़े कसीदे पढ़े, मौला सोने दे तमगे दिते। ए भी मौला दा जेड़ा हथ है, ये चार शबान मैनू तमगा दिता है,
ਚਕਸ਼ੀਆਂ ਵਾਲੇ ਮੌਲਾ ਗਾਜ਼ੀ ਦਾ, ਅਤੇ ਇਸ ਨੂੰ ਮੈਂ ਆਪਣਾ ਮੁਕੱਦਰ ਸਮਝਿਆ। ਮੈਂ ਸ਼ੇਰ ਪੜ੍ਹਨਾ ਹੈ, ਲੁਤਫ ਲੈਣਾ ਹੈ ਭਾਈ। ਅੱਲਾ ਹੈ ਨਜ਼ਰਦਾਨ ਹੈ, ਰੁੱਠੇ ਬੈਠੇ ਹੋ, ਅੱਲਾ ਹੈ ਦਿਸੀਂਦਾ, ਜਿਹੜੇ ਚੁੱਪ ਬੈਠੇ ਨੇ ਵੇਖੀ ਬੰਦੇ ਬਾਈ ਨਹੀਂ ਦਿਸੀਂਦਾ, ਉਹਦੀ ਸ਼ਾਨ ਹੈ। ਉਹ ਵਜੂਦ ਤੋਂ ਪਾ ਕੇ ਤਵੱਜੋ, ਅੱਲਾ ਹੈ ਨਜ਼ਰਦਾ ਨਹੀਂ ਵਜੂਦ ਨਹੀਂ ਬੁਲੇਂਦਾ ਹੈ। ਆਕਸ਼ੋਬਾ ਫਰੀਦ ਕਿਹਾ, ਉਹ ਜਿਹੜੀ ਸ਼ਾਇਦ ਦਿਸੀਂਦੀ ਨਹੀਂ ਤੂੰ ਆਨਾ ਬੁਲੇਂਦਾ ਹੈ, ਬੁਲੇਂਦਾ ਕਿਵੇਂ? ਫਰੀਦ ਕਿਹਨੂੰ ਯਕੀਨ ਹੈ ਅੱਲਾ ਬੋਲਦਾ, ਕਿਉਂ? ਅੱਲਾ ਜਦਾਂ ਹੀ ਬੋਲਿਆ ਹੈ ਲਹਿਜਾ ਅਲੀ ਚ ਬੋਲਿਆ। ਜੀਓ ਲੁਤਫ ਲੈਣਾ ਹੈ, ਵਜੂਦ ਨਹੀਂ ਬੋਲੇਂਦਾ ਹੈ। ਪਨ ਹੁਸੈਨ ਦਾ ਮੈਂ ਵਾਸਤਾ ਇਸ ਵਾਸਤੇ ਪਿਆ ਦੇਣਾ, ਲਫਜ਼ ਹਿੱਕ ਮੇਰਾ ਲਫਜ਼ ਜ਼ਾਇ ਨਾ ਜਾਏ। ਇੱਕ ਬਾਦਸ਼ਾਹ ਦੀ ਇਹ ਸ਼ਾਨ ਹੈ, ਦਿਸੀਂਦਾ ਨਹੀਂ ਬੁਲੇਂਦਾ ਹੈ, ਵਜੂਦ ਨਹੀਂ ਹੇ, ਵਜੂਦ ਨਹੀਂ ਹੇ, ਦਿਸੀਂਦਾ ਨਹੀਂ ਬੁਲੇਂਦਾ ਹੈ। ਇਹ ਇੱਕ ਬਾਦਸ਼ਾਹ ਹੈ, ਇਹ ਉਹਦੀ ਸ਼ਾਨ ਹੈ। ਤਵੱਜੋ ਮੁਲਤਾਨ ਵਾਲੇ ਆਓ, ਅਤੇ ਜਿਹੜਾ ਦੂਆ ਬਾਦਸ਼ਾਹ ਹੈ ਬਿਸਮਿਲਲਾ, ਜਿਹੜਾ ਦੂਆ ਬਾਦਸ਼ਾਹ ਹੈ, ਇੱਕ ਦੀ ਤਾਂ ਇਹ ਸ਼ਾਨ ਹੈ ਅਤੇ ਦੂਆ ਮੇਰਾ ਹੁਸੈਨ ਲੁਤਫ ਲੈਣਾ ਹੈ। ਅਰਦ ਪਿਆ ਕਰਦਾ ਜਿਸਮ ਬਗੈਰ ਜਿਵੇਂ ਲੱਭ ਅੱਲਾ ਖੋਲਦਾ ਹੈ, ਮੇਰਾ ਹੁਸੈਨ ਇਹ ਵੀ ਬੇਵਜੂ ਦੋ ਕੇ ਉੱਤੇ ਕੋਈ ਬੈਠੇ ਹੋ ਇਹ ਹੁਸੈਨ ਸਲਾਮ ਜਰਾ ਸਲਾਮ ਕਿਆ ਸੀ ਵਾਹ ਹੁਸੈਨ ਮੌਲਾ, ਜੇ ਅੱਲਾ ਨਹੀਂ ਦਿਸੀਂਦਾ ਤੇ ਤੂੰ ਵੀ ਨਹੀਂ ਦਿਸੀ। ਅੱਲਾ ਬਗੈਰ ਵਜੂਦ ਦੇ ਬੁਲੇਂਦਾ, ਤੂੰ ਹੀ ਬੁਲੇਂਦਾ। ਹੈਰਾਨ ਹੋ ਗਏ ਹੋ? ਲਾ ਫਤਵਾ ਮੇਰੇ ਤੇ ਮਾਰ ਮੈਨੂੰ ਗੋਲੀ ਮੇਰੇ ਸੀਨੇ 'ਚ, ਮੈਂ ਝੂਠ ਬੋਲਾਂ। ਧੜ ਕਰ ਬਲਾ ਸਰ ਸ਼ਾਮ ਵਿੱਚ ਨੋਕੇ ਨੇਜ਼ਾ ਤੇ ਕੁਰਾਨ ਪੜ੍ਹਦਾ ਹੈ। ਆ ਬੋਲ ਪਾਓ, ਉਹ ਕਦੀ ਸਰ ਵੀ ਬੋਲੇ ਕਿਉਂ ਮੇਰੇ ਚੁੱਪ ਫਿਰਾਵਾਂ? ਇੱਕ ਗੱਲ ਹੋਰ ਕਰਾਂ ਚ, ਮੇਰੀ ਇਹ ਮਲੰਗਾਂ ਨਾ ਫਕੀਰਾਂ, ਮੈਂ ਫਕੀਰ ਨੂੰ ਲੈ ਕਰਨਾ ਪਸੰਦ ਕਰਨਾ ਫਕੀਰ ਦੀ ਮਹਿਫਿਲ। ਮੈਨੂੰ ਇਸ ਮੌਲਾ ਦੇ ਇਮਾਮ ਜ਼ਮਾਨਾ ਦੇ ਘਰ ਦੀ ਕਸਮ, ਕਾਰੀ ਹਾਫਿਜ਼ ਜ਼ਾਕਿਰ ਮੌਲਵੀ ਸ਼ੀਆ ਸੁੰਨੀ ਦਿਓਬੰਦੀ ਬਰੇਲਵੀ ਅਹਿਲੇ ਹਦੀਸ ਹਰ ਕੋਈ ਕੁਰਾਨ ਪੜ੍ਹਦਾ ਹੈ, ਕੁਰਾਨ ਸ਼ਾਮ ਵਿੱਚ ਮੇਰੇ ਹੁਸੈਨ ਨੂੰ ਪੜ੍ਹਦਾ ਹੈ। ਇਹ ਸਾਰੇ ਲੋਕ ਕਹਿੰਦੇ ਜਾ ਤੇ ਕੁਰਾਨ ਪੜ੍ਹ ਰਹੀ ਹੈ ਹੁਸੈਨ ਨੂੰ। ਹੁਸੈਨ ਉਹ ਪਾਵਰ ਹੈ, ਹੁਸੈਨ ਉਹ ਤਾਕਤ ਹੈ ਜਿਸ ਤੌਹੀਦ ਬਚਾਈ ਹੈ। ਅੱਜ ਕੱਲ੍ਹ ਬੜੇ ਬੰਦੇ ਵਧਿਆ ਦੇ ਨੇ, ਮੈਂ ਮੁਲਕ ਫਿਰਨਾ ਕਿਉਂਕਿ ਮੁਲਤਾਨ 'ਚ ਬਹੁਤ ਕੰਮ ਇਤਫਾਕ ਹੁੰਦਾ ਹੈ। ਅਸਾਂ ਲਾਭੀਆਂ ਨੂੰ ਪਸੰਦ ਨਹੀਂ, ਉਹ ਸਾਨੂੰ ਆਵਣ ਨਹੀਂ ਦਿੰਦੇ,
ਤੇ ਅਸਾਂ ਕਹਿਣ ਦੀ ਮਿੰਨਤ ਕਰਦੇ ਨੇ ਜੋ ਮੈਂ ਸਾਰੀ ਜ਼ਿੰਦਗੀ ਹੁਸੈਨ ਤੋਂ ਮੰਗ ਕੇ ਖਾਧਾ। ਇਹ ਹਕੀਕਤ ਲੋਕਾਂ ਇੱਥੇ ਅਜੀਬ ਅਜੀਬ ਤਮਾਸ਼ੇ ਬਣਾਏ ਹੋਏ ਮੋਮਨਾ ਵਾਸਤੇ ਅਜ਼ਾਬ। ਹੁਣ ਮਜਲਸਾਂ ਠੇਕੇ 'ਤੇ ਪਈਆਂ ਹੁੰਦੀਆਂ, ਤੂੰ 3 ਲੱਖ ਰੁਪਈਆ ਦੇ ਚਾ ਮੈਂ ਤੈਨੂੰ 10 ਲੱਖ ਰੁਪਏ ਪੜ੍ਹਾ ਦੇਣਾ। ਕੋਈ ਬੰਦੇ ਦੇ ਪੁੱਤਰਾਂ ਦੀ ਗੱਲ ਕਰੋ, ਗੱਲ ਦੀ ਸਮਝ ਆਉਂਦੀ ਪਈ? ਇਸ ਵਾਸਤੇ ਮੁਲਤਾਨ 'ਚ ਮੇਰੇ ਇਤਫਾਕ ਕੰਮ ਆਉਂਦੇ ਨੇ, ਵਰਨਾ ਮੈਨੂੰ ਮਾਲਕ ਨੇ ਮੁਲਕ ਦਾ ਜ਼ਾਕਿਰ ਬਣਾਇਆ। ਮੈਂ 4 ਸੂਬਿਆਂ ਦਾ ਜ਼ਾਕਿਰ ਆ, ਮੌਲਾ ਮੈਨੂੰ ਇੱਕ ਮਕਾਮ ਅਤਾ ਕੀਤਾ ਹੈ। ਠੀਕ ਹੈ ਨਾ ਜੀ? ਮੈਂ ਇਸ ਵਾਸਤੇ ਪੀ ਆਉਣਾ ਕਿ ਅੱਜ ਕੱਲ੍ਹ ਬੜਾ ਪ੍ਰਾਪੋਗੰਡਾ ਪਿਆ ਹੁੰਦਾ ਜੀ, ਆਜ਼ਾਦਾਰੀ ਮੁੱਕ ਜਾ ਸੀ, ਆਜ਼ਾਦਾਰੀ ਨੂੰ ਖਤਰਾ ਹੈ, ਜ਼ਿਕਰ ਪਿਆ ਮੁੱਕਦਾ ਹੈ, ਜ਼ਿਕਰ ਪਏ ਮੁੱਕਦੇ ਨੇ। ਮੈਂ ਨਾ ਚਬਲਾ ਨਾ ਮਾਰ, ਇਹ ਜ਼ਿਕਰ ਨਹੀਂ ਮੁੱਕ ਸਕਦਾ, ਕਿਉਂ? ਇਹ ਅੱਲਾ ਦੀ ਮਰਜ਼ੀ ਹੈ। ਬੋਲ ਪਾਓ, ਇਹ ਜ਼ਿਕਰ ਨਹੀਂ ਮੁੱਕਦਾ, ਇਹ ਜ਼ਿਕਰ ਅੱਲਾ ਦੀ ਮਰਜ਼ੀ ਹੈ, ਅੱਲਾ ਦੀ ਮਰਜ਼ੀ ਹੈ। ਇਹ ਜ਼ਿਕਰ, ਇਹ ਜ਼ਿਕਰ ਰਹਿਣਾ ਹੈ। ਮਸਲਾ ਕਿਆ ਹੈ? ਇਸ ਮੁਸ਼ਕਿਲ ਦੌਰ 'ਚ ਸਾਡਾ ਇਮਤਿਹਾਨ ਸ਼ੁਰੂ ਹੋਏ। ਇਹ ਜ਼ਾਕਿਰ ਕਿਵੇਂ ਪੜ੍ਹਦੇ ਨੇ, ਮੋਮਿਨ ਕਿਵੇਂ ਸੁਣਦੇ ਨੇ, ਬਾਣੀ ਕਿਵੇਂ ਕਰਾਈਂਦੇ ਨੇ, ਮਾਤਮੀ ਮਾਤਮ ਕਿਵੇਂ ਕਰਦੇ ਨੇ? ਜ਼ਿਕਰ ਨੂੰ ਖਤਰਾ ਨਹੀਂ, ਤੇਰੀ ਬਖਸ਼ਿਸ਼ ਨੂੰ ਖਤਰਾ ਹੈ। ਬਈ ਜੋ ਕਰਨਾ ਹੈ ਨਾ ਸਾ, ਉਹੀ ਤਾਂ ਮਿਲਣਾ ਹੈ ਸਾਨੂੰ। ਮਜਲਿਸ ਜਿਵੇਂ ਆਸੀ ਹੈ, ਜਿਸ ਨੀਅਤ ਨਾਲ, ਉਸ ਨੀਅਤ ਅਜਰ ਨਹੀਂ ਮਿਲਣਾ। ਜਿਸ ਨੀਅਤ ਨਾਲ ਆਸੀ ਹੈ ਉਹ ਅਜਰ ਮਿਲ ਸੀ। ਨਹੀਂ ਜ਼ਿਕਰ ਮੁੱਕਦਾ, ਇਸ ਰਹਿਣਾ ਹੈ। ਅੱਲਾ ਹੈ ਤਾਂ ਹੁਸੈਨ ਹੈ। ਹਾਂ ਜੀ, ਅੱਲਾ ਮਿੱਟ ਗਿਆ, ਹੁਸੈਨ ਮਿੱਟ ਗਏ, ਵਰਨਾ ਕੋਈ ਸੋਚਿਆ ਹੀ ਨਹੀਂ ਜੋ ਆਜ਼ਾਦਾਰੀ ਮਿੱਟ ਜਾਸੀ ਜਾਂ ਅਲੀ ਔਰ ਵਲੀਉੱਲਾ ਨੂੰ ਕੋਈ ਖਤਰਾ ਹੈ। ਹੈ ਕਰਮਾ ਲਿਆ ਬੰਦਿਆਂ ਤੇ ਮਾਵਾਂ ਹੱਥਾਂ ਤੇ ਪੁੱਤਰ ਕੁਹਾ ਕੇ ਅਲੀ ਔਰ ਵਲੀਉੱਲਾ ਪੜ੍ਹਦਾ ਹੈ, ਨਿੰਨੇ ਪੜ੍ਹਿਆ ਪੁੱਤਰ ਹੱਥਾਂ ਤੇ ਖੁਸ਼ ਗਏ, ਅਲੀ ਔਰ ਵਲੀਉੱਲਾ ਪੜ੍ਹਿਆ, ਹੁਣ ਤਾਂ ਢੇਰ ਸਾਰੇ ਆ। ਜੇ ਅਸਾਂ ਆਪ ਚਾ ਮੁਕਾਈਏ, ਆਪ ਕਿਵੇਂ ਮੁਕਾਈਏ? ਪੜ੍ਹਨਾ ਛੋੜ ਦੇ ਵੀ, ਅਲੀ ਤੂੰ ਹੱਟ ਵੰਜੀਏ। ਜੇ ਅਸਾਂ ਸਾਰੇ ਹੱਟ ਵੰਜੀਏ, ਅਲੀ ਮੁੜ ਵੀ ਅਲੀ ਹੈ। ਹਾਂ, ਕੋਈ ਖਤਰਾ ਨਹੀਂ। ਅੱਜ ਕੱਲ੍ਹ ਬੜੇ ਬੜੇ ਰੌਲੇ ਪਏ ਹੋਏ ਹਨ ਜੀ ਟੀਵੀਆਂ 'ਤੇ। ਮਾਂ ਰਮਜ਼ਾਨ 'ਚ ਮੈਂ ਬੜੇ ਬੜੇ ਉਹ ਟੀਵੀਆਂ 'ਤੇ ਦਿੱਠਾ, ਮੌਲਵੀ ਆਉਂਦੇ ਆਏ, ਬੜੀਆਂ ਬੜੀਆਂ ਗੱਲਾਂ ਕਰਦੇ ਆਏ, ਬੜੇ ਬੜੇ ਦਾਅਵੇ ਅਤੇ ਬੜੇ ਬੜੇ ਮਸਲੇ। ਇੱਕ ਦਿਨ ਮੈਂ ਇੱਕ ਟੀਵੀ ਖੋਲ੍ਹਿਆ ਅਤੇ ਇੱਕ ਮੌਲਵੀ ਮੈਂ ਡਿੱਠਾ, ਉਹ ਕੈਮਰੇ 'ਚ ਹੀ ਨਹੀਂ ਗਿਆ। ਕਬੜੀ ਗਏ ਉਹ ਮੈਨੂੰ ਤਾਂ ਮਾਲੂਮ ਹੁੰਦਾ ਬਈ ਉਹ ਤਰੰਗੜੀ ਪਈ ਹੈ, ਉਹ ਭੋਂ ਉਹ ਠੇਕ ਲੱਗਾ ਪਈ ਆ। ਅਤੇ ਬੜਾ ਬੈਠਾ ਕੇ ਜੀ ਅਸੀਂ ਵੀ ਮੰਨਦੇ ਹਾਂ ਪੰਜ ਤਨ ਪਾਕ ਨੂੰ, ਅਸੀਂ ਵੀ ਮੰਨਦੇ ਹਾਂ ਜੀ, ਅਸੀਂ ਵੀ ਹੁਸੈਨ ਨੂੰ ਮੰਨਦੇ ਹਾਂ। ਬਈ ਤੂੰ ਕੀ ਮੰਨਦਾ ਹੈ? ਰਜ਼ੀ ਅੱਲਾਹ ਤਾਲਾ ਅਨਹੁ ਨਾਰਾਜ਼ ਹੋ ਗਏ। ਰਜ਼ੀ ਅੱਲਾਹ ਲਫ਼ਜ਼ ਤਾਂ ਬੜਾ ਪਿਆਰਾ ਹੈ, ਰਜ਼ੀ ਅੱਲਾਹ ਬੜਾ ਪਿਆਰਾ ਲਫ਼ਜ਼, ਬੜਾ ਸੋਹਣਾ ਲਫ਼ਜ਼। ਲਫ਼ਜ਼ ਬੁਰਾ ਨਹੀਂ ਮੁਲਤਾਨ ਵਾਲਿਓ, ਮੁੱਲੂ ਦਾ ਅਕੀਦਾ ਬੁਰਾ ਹੈ। ਲਫ਼ਜ਼ ਕਹਿ ਵਾਸਤੇ ਲਾਈ ਕਿਦਾਂ ਹੀ ਬੈਠਾ ਹੈ। ਇਹ ਰਜ਼ੀ ਅੱਲਾਹ ਲਫ਼ਜ਼ ਹੈ ਸਾਹਬਾ ਕਰਾਮ ਵਾਸਤੇ, ਉਹ ਕਲਮਾ ਪੜ੍ਹ ਕੇ ਮੁਸਲਮਾਨ ਹੋਏ। ਇਹ ਕੋਈ ਤਾਈ ਤਾਂ ਕਰੋ ਮੇਰੀ ਗੱਲ ਦੀ, ਕਲਮਾ ਪੜ੍ਹਿਆ ਨਾ ਮੁਸਲਮਾਨ ਹੋ ਗਏ, ਬਸ ਕਲਮਾ ਪੜ੍ਹਦੇ ਗਏ ਅਤੇ ਦੁਆ ਦੇ ਮੁਸਤਹਿਕ ਹੋ ਗਏ। ਅੱਲਾ ਤੈਨੂੰ ਪਿਛਲੇ ਗੁਨਾਹ ਦੀ ਮਾਫ਼ੀ ਦੇਵੇ ਅਤੇ ਹੁਣ ਅੱਲਾ ਤਾਈ ਤੇ ਰਾਜ਼ੀ ਹੋ ਗਏ। ਇਹ ਜੇ ਗੱਲ ਹੈ ਨਾ, ਅਤੇ ਜਿਹੜਾ 30 ਸਾਲ ਪਹਿਲੋਂ ਕਰਤੂਤ ਕੀਤੇ ਸੀ, ਉਹ 30 ਸਾਲ ਪਹਿਲੋਂ
جیڑے پیو نال رل کے کام کیتے سو. گل سمجھاونی ہے انشاءاللہ میں سمجھا لوں. یعنی ایک بندہ 30 سال پہلوں بتاں دی پوجا کرتا ہے, 30 سال بعد پڑھتا ہے کلمہ, تے ہو گیا رضی اللہ تعالی عنہ ہن ملتان, تے امام زمانہ دے گھر بیٹھے ہو, تے پرانا نوکراں تے ہاتھ بن کے میرے دماغ وچ ایک گل پاؤ, میں بڑا پریشان ہاں, مینوں مطمئن کرو. جیڑا 30 سال بعد کلمہ پڑھے وہ بھی رضی اللہ, تے جیڑا سونے محمد دی زبان چوس چوس کے پلے آئے وہ بھی رضی اللہ. یعنی فرق ہی کوئی نہیں. اے کوڑیا, اے مکروا, نبی آدھا میرے جی آ, دیکھو نا ظلم خدا دا. نبی دی حدیث نوے فرید کے دے ٹوٹے کر میری جیب ٹوک سٹ. سونا محمد فرمائے دے حسین منی وانا من الحسین. نبی آدھا میرے جی آ, میں اے دے جی آ, حسین میرے جی آ, میں حسین جیسا, اے میرے اچوں میں اے دے اچوں, اے میرے جی آ میں اے دے جی آ, میں اے ہاں اے میں ہاں. یعنی انشاء کن نبی کے یاد ہے آج تو بعد محمد حسین, حسین محمد. ہوں بیٹھا ہے ملتان چپ رہے تو میں کراں کے نبی آتا ہے میرے جی آ, مکرو آتا ہے نہیں جی یہ صحابیہ جی آ. ہوں میں نبی دی مننا کہ وجو دی مننا, بول پاؤ کبڑی نبی آتا میرے جی ہے, یہ آتا نہیں کہ رضی اللہ. بس رکھ اپنے کولو اے لفظی آ, میں تیرے گھروں ثابت نہ کرا تے وات میں حسین دا ذاکری نے گل او جیڑی دشمن دے ویڑے چو کٹھو لا. آ میں تینوں سناواں پیر اہل سنت دا ہے نام معین الدین چشتی اجمیر شریف والے, کلام فقیر دا نہ ہووے میں کوڑا اے گلا ریکارڈ پئی ہوندی ہے مینوں پھائے لا سٹ. او کوڑیا جے تیرے پیر دا اے عقیدہ ہے تو کیڑے چکرا چے زاکری رنگو دے بزرگ زاکرا پرانے نہ کراں اپنا رنگ لے کے آیا. اج سویرے اٹھی ہونی ماچی تے پیر صاحب ارشاد کھلا ہے جیڑا اٹھیندا او وہ تاز. او کوئی محنت ہی کر لا, کوئی اپنا رنگ لے کے آ جا. بدیاں دی ہن محنت ہے کائی نہ, ہن مجمے اپنے لئی بدے خیر ہونے رنگ اپنا ہے. قصیدہ سننا ہے جی, دل کرے تے دعا کر دی لیا ہے. شاست حسین بادشاہ, بادشاہ است حسین, دیناس تو حسین دین پنا شاہ. اللہ زندگی کرے توجہ ہے
امام حسین دا عزت دار مدہ آیا ہے بہ گئے ہن سن فقیر کے یاد آئے سارے دا دنا دا داشت درے دردا پرانے رنگ اوکھے رنگ میں نے چکوال ایک سید آخیا بھائی اور میں نے وعدہ فرید کا مسلمانہ کلام چھپایا ہے کیوں نہ کلام ہو سی نہ لوگن حسین دا پتہ لگ سی جنات نے زہر کیتا ہے زافر جن دی اولاد ہن بھی بیٹھے مجلس وچ موجود ہیں زاکرانو سن رہے انہاں کہیا جی او مکروا جے تو میرے مولا دی شان چھپا لائیں ود سانو جن دا بچہ کھاؤنا کے انہاں کلام ظاہر کیتا ہے فقیر سید نو تے سید مینوں عطا کیتا ہے فرید کا پڑھیا کر تو سونے رنگ چ کلام پڑھتا ہے سنا ما سن فقیر دا حسین کیا ہے ندائے روحی ندائے روحی روح است حسین صدقے جا ندائے روحی روح است حسین صدقہ حسین دا بھائی فقیر آدھا ہے اسم اللہ اسم اللہ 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 نام اللہ ہے چھوڑا تلی تا پٹ بہ بیڑیا میں تا کھجی تے چڑھیا کھلا اے تلی نو سات ہوندی ہے جے تا تو پٹڑی نہیں مومنا نارا مارنا نہیں میں نہیں یادا سنیا دا پیر آدا ہے مینو قسم یا علی سرکار دی سنیا دے پیر دا قصیدہ نہیں لکھیا اس فیصلہ کیتا ہے کلام سنیا دے پیر دا تے مجمع ماتمیاں دا تے بیٹھے امام زمانہ دے گھر رن
ਸੁਣਦੇ ਕਿਵੇਂ ਫਕੀਰਾ ਤੈ ਜੇ ਹੁਸੈਨ ਨਗਾਉਂਦਾ ਹਰ ਪਾਸੇ ਰਾਮ ਰਾਮ ਹੁੰਦਾ ਜੇ ਹੁਸੈਨ ਸ਼ਾਬਾ ਡਾਕਟਰ ਸਾਹਿਬ ਜਿਹੜੇ ਬੰਦੇ ਪਰੇਸ਼ਾਨ ਬੈਠੇ ਹੋ ਜ਼ਿਕਰ ਚ ਪਰੇਸ਼ਾਨ ਬਾਣਾ ਇਹ ਕੋਈ ਬਦਿਆਈ ਇੱਥੇ ਤਾਂ ਸਦਵਾਈ ਮੰਗਦੀਆਂ ਮੌਲਾ ਪਰੇਸ਼ਾਨੀਆਂ ਦੂਰ ਕਰ ਤਵੱਜੋ ਹੈ ਫਕੀਰਾਂ ਦਾ ਕੁਝ ਨਾ ਹੁੰਦਾ ਕੋਈ ਸ਼ਾਇ ਨਾ ਹੁੰਦੀ ਅੱਲਾ ਜਾਣੇ ਹੁਣ ਕਿਸ ਮਿਆਰ ਚ ਬੈਠੇ ਕਿਸ ਮੂਡ ਚ ਬੈਠੇ ਹੋ ਕੁਝ ਨਾ ਹੁੰਦਾ ਹਰ ਪਾਸ ਰਾਮ ਹੁੰਦਾ ਵੱਲੀ ਸਾਰੇ ਮੁੱਕ ਬੈਂਦੇ ਨਾ ਵੀ ਜਗ ਤੇ ਨਾ ਹੁੰਦੇ ਵੱਲੀ ਸਾਰੇ ਮੁੱਕ ਬੈਂਦੇ ਨਾ ਵੀ ਜਗ ਤੇ ਉਹਨੂੰ ਅੱਲਾ ਕੌਣ ਕਹਿੰਦਾ ਅੱਜ ਹੁਸੈਨ ਨਵਾਉਂਦਾ ਸੇ ਰਾਮ ਰਾਮ ਹੁੰਦਾ ਸਲਾਮ ਹੈ ਜੀ ਤੇਰੀ ਅਜ਼ਮਤ ਕੁਰਬਾਨ ਮੇਰਾ ਹੁਸੈਨ ਫਕੀਰਾਂ ਦਾ ਕਿਹੜਾ ਹੁਸੈਨ ਇਹ ਜੋ ਕਰੋੜਾਂ ਹੁਸੈਨ ਫਕੀਰਾਂ ਦਾ ਮੈਂ ਸਲਾਹ ਲੈਸਾ ਕਿਉਂ ਫਰੰਟ ਸੀ ਡਾਲਿਆ ਤਵੱਜੋ ਸੋਹਣਾ ਹੱਕ ਦਾ ਬਲੀ ਹੈ ਇਹਦਾ ਬਾਬਾ ਅਲੀ ਹੈ ਸੁਭਾਨ ਅਰਮਾਨ ਇਸ ਗੱਲ ਦਾ ਏ ਜੈ ਹਰ ਸ਼ੈ ਬਚਾਈਏ ਉਹਦੀ ਕੋਈ ਸ਼ੈ ਨਹੀਂ ਉਹ ਮੈਂ ਇੱਧਰ ਵੇਖੋ ਕਦੀ ਇੱਧੇ ਵੇਨਾ ਕਦੀ ਦੇਵੇ ਨਾ ਕੀ ਏ ਪੁੱਤਰਾ ਮੇਰਾ ਬੇਟਾ ਨੀਅਤ ਠੀਕ ਕਰੋ ਪਰਦੇ ਚ ਬੈਠੀ ਏ ਕਈ ਦੁਆ ਲਈ ਆਈ ਹੁਣ ਤਾਈ ਚਿੱਠੀ ਮੇਰੀ ਦਾੜੀ ਆ ਮੈਂ ਵੇਖ ਰਹੀ ਹਾਂ ਹੁਣ ਤਾਈ ਮੈਂ ਆਖਿਆ ਮੌਤ ਵੀ ਏ ਜਵਾਨ ਏ ਨਾ ਮੈਂ ਕੀ ਆਖਾਂ ਬੰਦਿਆਂ ਨੂੰ ਹੁਸੈਨ ਦੀ ਮਾਂ ਦਾ ਡਰ ਵੀ ਕੋਈ ਨਹੀਂ ਇਹ ਜਿਹੜੀ ਤੇਰੀ ਜਵਾਨੀ ਹੈ ਨਾ ਪਤਾ ਹੀ ਕਹੇ ਬਚਾਈਏ ਜੈਨੂੰ ਆਲੀਆ ਗੋਦ ਚ ਪਾ ਲਿਆ ਇਹ ਜਿਹੜੀਆਂ ਤੇਰੀਆਂ ਭੈਣਾਂ ਦੇ ਸਿਰ ਤੇ ਚਾਦਰ ਏ ਕਹੇ ਬਚਾਈਏ ਜਿਹੜੀ ਛਤਰੀ ਸ਼ਾਰਾ ਚੋਂ ਮੰਗਦੀ ਕੋਈ ਤਾਂ ਡਰੇ ਕਰੋ ਕੋਈ ਤਾਂ ਦਿਲ ਚ ਡਰ ਪੈਦਾ ਕੀਤਾ ਕਰੋ ਮੁੱਕ ਗਏ ਨੇ ਡਰ ਯਾਰ ਹੁਸੈਨ ਅੱਜ ਵੀ ਗਰੀਬ ਹੈ
ਗਰੀਬ ਨਾ ਹੁੰਦਾ ਤੇ ਅਸਾਂ ਇਹ ਨਹੀਂ ਕਰੀਏ ਜਾਂ ਹਰ ਸ਼ਾਇ ਬਚਾ ਬੈਠਾ ਹੈ ਭੈਣ ਕਰੀਬ ਆ ਕੇ ਆਦੀਏ ਸੁਰਖਰੂ ਹੋ ਗਈ ਅੰਮਾ ਦੀ ਜਾਈ ਪਰੇਸ਼ਾਨ ਬੀਬੀ ਆਦੀ ਕਿਉਂ ਪਰੇਸ਼ਾਨ ਹੈ ਉਮਤ ਚਲਾ ਕੇ ਮਤਾ ਮੇਰਾ ਕਤਲ ਛੁਪ ਵੰਜੇ ਨਾਨੇ ਦਾ ਕਤਲ ਪਚਾ ਗਏ ਅੰਮਾ ਜ਼ਹਰਾ ਦਾ ਕਤਲ ਪਚਾ ਗਏ ਬਾਬੇ ਅਲੀ ਦੀ ਜ਼ਰਾ ਪਚਾ ਗਏ ਹਸਨ ਫਿਰਾ ਦੇ ਮਈਅਤ ਚ ਤੀਰ ਮਾਰ ਕੇ ਪਚਾ ਗਏ ਮਤਾ ਮੇਰਾ ਕਤਲ ਪਚ ਵੰਜੇ ਖਰਚਾ ਢੇਰ ਕੀਤਾ ਹੈ ਭੈਣ ਮਿਹਨਤ ਵੱਡੀ ਕੀਤੀ ਏ ਸੁਚੇ ਦਾ ਮਤਾ ਮੇਰਾ ਕਤਲ ਛੁਪ ਵੰਜੇ ਜਦਾ ਭੈਣ ਡਿੱਠਾ ਫਿਰਾ ਪਰੇਸ਼ਾਨ ਮੈਨੂੰ ਸਾਹਿਬ ਉਸ ਜ਼ਮਾਨ ਦੀ ਇਸ ਇਮਾਰਤ ਦੀ ਕਸਮ ਘਰ ਦੀ ਕਸਮ ਭਿਰਾ ਨੂੰ ਗੱਲ ਨਾਲ ਲਾ ਕੇ ਆਦੀਏ ਪਰੇਸ਼ਾਨ ਕਿਉਂ ਏ ਭੈਣ ਮਤਾਂ ਕਤਲ ਛੁਪ ਵੰਜੇ ਬੀਬੀ ਆਦੀਏ ਅਗਲੇ ਕਤਲ ਤਾਂ ਛੁਪ ਗਏ ਉਹਨਾਂ ਦੇ ਨਾਲ ਆਲਿਆ ਜਾਈ ਭੈਣ ਕੋਈ ਮੈਂ ਵਾਦਾ ਕਰਨੀਆਂ ਮੇਰੀ ਨਸਲ ਬੱਚੇ ਨਾ ਬੱਚੇ ਤੈਨੂੰ ਬਚੇ ਸੋ ਦੋ ਬੰਦ ਪੜ ਰਹੇ ਅੱਲਾ ਸਿਕੰਦਰ ਦੀ ਪੌੜੀ ਕਬੂਲ ਕਰੇ ਬੜੇ ਖਲੂਸ ਲਾਲ ਮੇਰੇ ਭਾਈ ਪੌੜੀ ਵਿਛਾਈ ਹੈ ਮੈਂ ਵੇਖ ਰਹੀ ਹਾਂ ਬੜੀਆਂ ਖਰੈਤਾਂ ਬੜੇ ਮਸਾਇਬ ਬੜੀਆਂ ਮਨਜ਼ੂਰੀਆਂ ਮਸਾਇਬ ਬਾਣੀ ਦੀ ਨੀਅਤ ਆਉਂਦਾ ਜ਼ਾਕਿਰ ਦਾ ਕਮਾਲ ਨਹੀਂ ਆਉਂਦਾ ਪੁਰਾਣਾ ਨੌਕਰਾ ਭੈਣ ਫਿਰਾ ਦਾ 51 ਸਾਲ ਦੀ ਨੌਕਰੀ ਹੈ ਮਿੰਨਤ ਕਰੇ ਨਾ ਜਿਤਨੇ ਬੈਠੋ ਇੱਕ ਵਾਰ ਝੋਲੀ ਚਾਓ ਤੁਹਾਨੂੰ ਸਦਕਾ ਹੁਸੈਨ ਦਾ ਝੋਲੀ ਚਾਓ ਯਾਰ ਮੇਰੀਆਂ ਧੀਆਂ ਮੇਰੀਆਂ ਬੱਚੀਆਂ ਤੁਸਾਂ ਹੀ ਝੋਲੀ ਚਾਓ ਕਰੋ ਸਵਾਲ ਫਰੀਦ ਕਾ ਪੁਰਾਣਾ ਨੌਕਰੇ ਝੋਲੀ ਕਿਉਂ ਚਵਾਈਏ ਇੱਕ ਦੁਆ ਮੰਗਣੀਏ ਤਾਂ ਝੋਲੀ ਚਵਾਈਏ ਅੱਲਾ ਇਹਨਾਂ ਨੂੰ ਇਤਨਾ ਦੇ ਇੱਕ ਵਾਰ ਸ਼ਾਮ ਜ਼ਰੂਰ ਮੰਨ ਕੇ ਆਪਣੀ ਅੱਖੀ ਨਾਲ ਉਹ ਗਲੀਆਂ ਵੇਖਾਂ ਮੈਨ ਜਿੱਥੇ ਪੇਕੀ ਨਸਲ ਬਚੇ ਸ਼ਰਮ ਨਾ ਕਰਿਆ ਸ਼ਰਮ ਨਾ ਕਰਿਆ ਭਲਾ ਵੀ ਪਰਦੇ ਚ ਰਾਜ਼ੀ ਬੈਠੀ ਹੈ ਇੱਕ ਵਾਰ ਉਹ ਗਲੀਆਂ ਵੇਖਾਂ ਮੈਂ ਜਿੱਥੇ ਰੁੱਲ ਰੁੱਲ ਕੇ ਪੇਕੀ ਨਸਲ ਬਚੈਂਦੀ ਜਿਹੜੇ ਸ਼ਾਮ ਗਏ ਉਹ ਅੱਲਾ ਤੁਹਾਨੂੰ ਫਿਰ ਲੈ ਜਾਏ ਜਿਹੜੇ ਨੇ ਗਏ ਸੈਣ ਤੁਹਾਨੂੰ ਸੱਦੇ ਸਲਾਮ ਕਰੋ ਦਮਿਸ਼ਕ ਚ ਵੈਸੋ ਹਰ ਸ਼ੈ ਉਹਨੇ ਖਲੋਤੀ ਉਵੇ ਮਾਰੀਆਂ ਉਵੇ ਮਹਲ ਉਵੇ ਦਰਵਾਜ਼ੇ ਉਵਾ ਮਸਜਿਦ ਬਣੋ ਉਹ ਮਈਆ ਸੱਜੇ ਪਾਸੇ ਯਾਯਾ ਨਬੀ ਦਫਾ ਨੇ 13 ਪੌੜੀਆਂ ਉੱਚਾ ਹੈ ਤਖ਼ਤ ਜਿੱਥੇ ਹਰਾਮ ਜ਼ਾਦਾ ਬੈਠਰੀ ਹੈ
ਸਾਹਮਣੇ ਹੋ ਜਾ ਮੌਜੂਦ ਜਿੱਥੇ ਨੌ ਘੰਟੇ ਚਵੇ ਠੁਰਾਨ ਜ਼ਮੀਨ ਤੇ ਖਲਾ ਮੌਲਾ ਤੇਰੀ ਜ਼ਿੰਦਗੀ ਕਰੇ ਮਸਾਇਬ ਖਰਾਏ ਤੇ ਕਹਿੰਦਾ ਕਹਿੰਦੀ ਜਾਗੀਰ ਨਹੀਂ ਮੈਂ ਤਾਂ ਸ਼ਾਮ ਵਾਲੀ ਬੀਬੀ ਨੂੰ ਫਰਿਆਦ ਕਰੇ ਮੇਰੀ ਸਹਿਣ ਬਾਕੀ ਚੌਕੀ ਜ਼ਿੰਦਗੀ ਬਚ ਗਈ ਬਸ ਤੇਰੇ ਵਿਰਾਹ ਦੇ ਜ਼ਿਕਰ 'ਚ ਟੁਰ ਜਾਵਾਂ ਦਰਬਾਰ ਸ਼ਾਮ ਦੇ ਨਾਲ ਤਿੰਨ ਚਾਰ ਫੁੱਟ ਦੀ ਗੱਲੀ ਹੈ ਗੱਲੀ ਦੇ ਦੂਏ ਪਾਸੇ ਕੋ ਨੂਰ ਮਹੱਲੇ ਜਹਿੰਦੀ ਛੱਤ ਕੋਈ ਨੂਰ ਮਹੱਲੇ ਜਿੱਥੇ ਪੂਰਾ ਸਾਲ ਅਲੀ ਦੀਆਂ ਨੂੰਹਾਂ ਦੀਆਂ ਧੁੱਪ ਤੇ ਬੈਠੀ ਮਿੰਨਤ ਕਰੇ ਸਾ ਨੂਰ ਮਹੱਲ ਦਾ ਦਰਵਾਜ਼ਾ ਹੈ ਬਾਵੀ ਸਾਲ ਦਾ ਬੁੱਢੜਾ ਸਈਆ ਦੇ ਕੱਲਾ ਨਹੀਂ ਪੰਜ ਸਾਲ ਦਾ ਸੰਗਤੀ ਨਾਲ ਪਿਆ ਕਮਰ ਸਿੱਧੀ ਕਰੇ ਪੁੱਤਰ ਦੀਆਂ ਤਲੀਆਂ ਪੱਟੀ ਆਦਾ ਬਾਬਾ ਉਹ ਕਮਰ ਚਿੱਕੀ ਕਰ ਮੇਰੀ ਗਰਦਨ ਪਈ ਗੁੱਠੀ ਭੈਣ ਆਪ ਸਮਝਣੇ ਕਦੀ ਸੱਜੇ ਦੇਦਾ ਕਦੀ ਖੱਬੇ ਦੇਦਾ ਵੱਤ ਪੋਤਰ ਦੇ ਸਰ ਤੇ ਹੱਥ ਰੱਖ ਕੇ ਮੁਸਲਮਾਨਾਂ ਨਾਲ ਗੱਲ ਖਲਾ ਕਰ ਉਹ ਗੱਲ ਸੁਣਾਈ ਚਾ ਜ਼ਿੰਦਾਨ ਦੇ ਦਰ ਤੇ ਯਾ ਪਾਕ ਜ਼ਹਰਾ ਬੀਬੀ ਅਸਾਂ ਗੁਨਾਹਗਾਰ ਆ ਜ਼ਿੰਦਾਨ ਦੇ ਦਰ ਤੇ ਜ਼ਿੰਦਾਨ ਦੇ ਦਰ ਤੇ ਵਦਾ ਰਾਤ ਰੋ ਕੇ ਮੀਨਾ ਤੇ ਰਿਆ ਦਾ ਪੀਰ ਸੱਜਾ ਕਿਹੜੀ ਗੱਲ ਮਰ ਪੈਣ ਗਈ ਪਰਦੇਸ ਦੇ ਵਿੱਚ ਪਿਆ ਮੰਗੇ ਸ਼ਾਲਾ ਮੈਂ ਸਮਝਾ ਲਵਾਂ ਭਾਈ ਮਾਰ ਪੈਣ ਗਈ ਬਲਾਵੀ ਬਲਾਵੀ ਸ਼ਾਲਾ ਕੋਈ ਕੰਮ ਨਾ ਵੇਖੋ ਸਦਕਾ ਹੁਸੈਨ ਦੀਆਂ ਧੀਆਂ ਦੇ ਲੁੱਟੀ ਮੰਨਦਾ ਮਾਰ ਪੈਣ ਗਈ ਬਿਲਾਈ ਕਹਿ ਦੀਏ ਅੱਗੂ ਭੇਣ ਕਹਿ ਦੇਣੇ ਮੀਨਾ ਤੇ ਸ਼ਾਲਾ ਮੈਂ ਤੈਨੂੰ ਲੱਭ ਸਮਝਾ ਲਵਾਂ ਸੈਯਦਾ ਦਾ ਮੁਸਲਮਾਨ ਮੇਰੀ ਭੇਣ ਮਰ ਗਈ ਮੁਸਲਮਾਨੋ ਮੈਂ ਕਹਿੰਦੀ ਮਜਬੂਰ ਮੇਰੀ ਮਦਦ ਕਰੋ ਮੁਸਲਮਾਨ ਇਕੱਠੇ ਹੋ ਕੇ ਆ ਦਿਨ ਕਹਿੰਦੀ ਕਿਹੜੀ ਮਦਦ ਮੰਗਦਾ ਭੈਣ ਦੇ ਗੁਸਲ ਵਾਸਤੇ ਪਾਣੀ ਮੰਗਦਾ ਇਮਾਮ ਫਰਮਾਇਂਦਾ ਨਹੀਂ ਭੈਣ ਵਾਸਤੇ ਕਫਨ ਮੰਗਦਾ ਇਮਾਮ ਫਰਮਾਇਂਦਾ ਜ਼ਾਲਮਾ ਮੈਨੂੰ ਭੈਣ ਮਨਾ ਕਰ ਸਜਾਦ ਵੀ ਰਾਵੇ ਮੇਰੇ ਪਿਓ ਦੇ ਕਾਤਲਾ ਤੂੰ ਮੇਰਾ ਕਫਨ ਨਾ ਮੰਗੇ ਮਿੰਨਤ ਕਰੇ ਸਾ ਮਿੰਨਤ ਕਰੇ ਸਾ ਕੱਟੀ ਕਟਾਈ ਕਬਰ ਮੰਗਦਾ ਇਮਾਮ ਫਰਮਾਇਂਦਾ ਨਹੀਂ ਜਨਾਜ਼ਾ ਚਵਾਇਂਦਾ ਇਮਾਮ ਫਰਮਾਇਂਦਾ ਨਹੀਂ ਮੁਸਲਮਾਨਾ ਦਿਨ ਮੰਗਦਾ ਇਮਦਾਦ ਅਸਾਂ ਤੇਰੀ ਮਦਦ ਕਰਦੇ ਲੈਂਦਾ ਕਿਉਂ ਨਹੀਂ ਇਮਾਮ ਫਰਮਾਇਂਦਾ ਮੇਰਾ ਸਵਾਲ ਸਮਝੋ ਮੈਂ ਕਿਹੜੀ ਸ਼ਾਇ ਮੰਗਦਾ ਮੈਨੂੰ ਪਾਣੀ ਨਹੀਂ ਚਾਹੀਦਾ ਮੈਨੂੰ ਕਫਨ ਨਹੀਂ ਚਾਹੀਦਾ
इमाम त्रै बार जमीन ते उठिया वा तू बैठा। इमाम फरमैंदा मैं केड़ी शाय मंगदा समझो, मैं चामुना मैया मैया तू मासूमा दे। अल्लाह वास्ते करो हाथों मैं दे आजाद। मातम क्यों ने करे दे यार, शाबाश बलाओ भी ओ मैं चाहूंगा मैया तू मुसाफिर दे। एडा कोई गरीब मिठाई ओ मैं सदके मौला सदकी करे कमानिया मानो। हेलो भाई इको बंद त्राए मिनट ज्यादा तो ज्यादा अच्छा हाँ जी तेरे वास नहीं है तो तेरे वास तैनू के पता सज्जाद भैन की में जाए। ओ मुसलमानो मेरा सवाल समझो, ओ मैं चामुना मैया तो हम शीरा करो तो मैंने आजा। ओ मेरे हाथ खोलो ओ मैं भाई आजा चामना है। जितने सैयद बैठे हो तुहाडी कनीज दा पुत्र जेड़े जवान बैठे बड़े सोहने सोहने जवान मेरी कौम दा इज़ोर इन ए मातमी इन साडा मुस्तकबिल इन मेरी कौम दा शबाब मेरे सामने बैठे है। शाला तुहाडियां खुशियां तुहाडियां मावां वेखन गल च कपड़ा पौख इमाम जमाना दे घर खलो के हाथ बन के सवाल करे ना जे अली दी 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 चादर नोना है भूल के शराब ना वेखे जे अकबर दी जवानी नोना शराब ना वेखे इसे शराब लुटिया अली दिया दिया। मैनु कुरान दी कसम है मेरा मौला चार घंटे पानी मंगदा रिया है हरामी शराब पींदा रिया। कोई तो सुनी बैठा उसी चार घंटे ओ मैं भैणा कुर्बान चकरा चार घंटे आ दयो जालिम पानी दे ये शराब पींदा है चार घंटे बाद हराम ज्यादा दा कि में आया है। इमाम फरमाइंदा मेरी भेण मर गई मैनू भेण दे गुसल वास्ते पानी दे आधा कोई नहीं। अल्लाह जाने किस ख्याल है चो कोई नहीं। इमाम फरमाइंदा मैं तेरे को कदा मंगदा पिया मैनू तेरा पानी नहीं चाहिए जेड़ा मेरा हक है मैं अपना हक मंगदा जेड़े मेरे बच्चे पींदे मेरिया फुफियां ते मेरिया मामा पी एक हफ्ते दा मैनू कट्ठा पानी मैं वादा करे ना वाद मैं पूरा हफ्ता तेरे कोलो पानी ना मर वनिया ए दुख ना भरिए हफ्ते दा पानी लाए के उत्थे आया जिथे मामा बहना बैठी अम्मा वाजी वे मेरा कैदी बछड़ो अम्मा मैं भैन दे गुसल वास्ते पानी लाया या मेरी भैन गुसल मैं गुसल नहीं पढ़ता जो मैं उमती हाँ मैं दो टके दे बंदे दी के ताकत अली दिया धिया जिंदान दी चुंडे च परदे परदा बन गया गुसल शुरू हो
डॉक्टर साहब गजूर शाह जी सुल्तान प्यो दा पुत्रे बड़ा मसाहिब खान है, मैनु हिक्को समझाओ चा, ए जो चार साल दी मासूमा दुनिया तो टुरी है, ए दे गुसल ते फुफियां चोखी देर लाइयो सी, दियो चा जवाब। अल्लाह जिंदगी करी अद्धा घंटा अपने को प्यादा, चलो मैं घंटा मन लेना, मैनु हुसैन दी धी ते जख्मी कन्ना दी कसम है, जदन चार घंटे गुजरे ने सजाद जमीन ते झण पिया, अदा अम्मा वो देर क्यों लाई है, बीबी आदे दुआ मगवे शलामा मरवली, अम्मा मैं गुस्सा दा पुछदा तुसा मौत मंगदे हो, बीबी आदे मौत ना मंगा ते के करा मैनू जवाब दे, जंजीर नहीं ला दे आवो भाई तेरी, हेलो भाई दिल पत्थर दई